जी बिल्कुल, इस वक्त हम मौजूद हैं शकील जट के गांव 320 गाफ में। उनके वाले साहब हमारे साथ मौजूद हैं, उनके साथ जो दोस्त थे अक्सर साथ जाते थे वो भी हमारे साथ मौजूद हैं। तो ज़ाहरी बात है ये एक ऐसा सदमा है जो शायद ही सदियों के बाद ही ये जो दुख है बंदा बुला सके। पाकिस्तान ना के पूरी दुनिया की कबड्डी के मैदानों में ये जितना बड़ा नुकसान हुआ है, इसका नुकसान क्या नुकसान की तलाफी नामुमकिन है। वालद साहब हमारे साथ मौजूद हैं, वालद साहब से हम बात करेंगे, सवाल करेंगे, क्या कहते हैं, उनकी क्या यादें हैं जो हमारे साथ हैं। ਤਾਂ ਮੈਨੂੰ ਛੇੜ ਛਾੜਦਾ ਹੀ ਹੁੰਦਾ ਸੀ ਬਾ ਮੇਰੇ ਆ ਮੈਨੂੰ ਗਾਲਾਂ ਕੱਢਦੇ ਮੈਨੂੰ ਆਰਾਮ ਪਤਾ ਹੁੰਦਾ ਅਤੇ ਹਾਂ ਤਾਂ ਅਸੀਂ ਤਾਂ ਵੇਖਿਆ ਹੀ ਨਹੀਂ ਬਾ ਕੋਈ ਇੱਧਰ ਯਾਰ ਲੈ ਜਾਂਦਾ ਇੱਧਰ ਲੈ ਜਾਂਦਾ ਸੀ ਮਾਂ ਜੀ ਨੇ ਬੂਹਾ ਖਲ ਛੱਡ ਖੁੱਲ੍ਹਾ ਛੱਡਣਾ ਵੀ ਮੇਰਾ ਸ਼ਕੀਲਾ ਕਿਹੜੇ ਹੋਇਆ ਇੱਦਾਂ ਅਤੇ ਸ਼ਕੀਲੇ ਕਦੋਂ ਆਉਣਾ ਕਦੋਂ ਨਾ ਆਉਣਾ ਅਤੇ ਰੋਟੀ ਉਹਨੇ ਨਾ ਭਰਜਾਈਆਂ ਕੋਈ ਮੰਗਣੀ ਪੱਕੀ ਹੋਈ ਖਾ ਲੈਣੀ ਨਹੀਂ ਆਪਣੇ ਕਮਰੇ 'ਚ ਬਹਿ ਰਿਹਾ ਆ ਸਭ ਜਾਣ ਡਰ ਆਦਤ ਆਦਤ ਜੀ ਸਾਡੇ ਮੁਲਕ ਪਛੜੋ ਪਿਆਰ ਸੀ ਕੁੜੀਆਂ 'ਚ ਕੁੜਾ ਅਤੇ ਮੁੰਡੀਆਂ 'ਚ ਮੁੰਡਾ ਅਤੇ ਨਿਆਣੇ 'ਚ ਨਿਆਣਾ ਹਰ ਕਿਸੇ ਨਾਲ ਪਿਆਰ ਕਰਦਾ ਸੀ ਅਤੇ ਪਿਆਰ ਲੈ ਕੇ ਤੁਰ ਗਿਆ ਪਿਆਰ ਵਾਸਤੇ ਦੁਨੀਆ ਉਹਦੀ ਦੂਰ ਦੂਰ ਆਉਂਦੀ ਆ ਹਰ ਇੱਕ ਜਿੰਨੇ ਨਹੀਂ ਵੀ ਵੇਖਿਆ 10 ਸਾਲ ਕਬੱਡੀ ਖੇਡੀ ਸੂ 10 ਸਾਲ ਦਾ ਨਾਂ ਉਤਾਂ ਨਿਕਲ ਗਿਆ ਹੁਣ ਉਹਦੀ 28 ਸਾਲ ਹੋਈ ਹੈ ਹੁਣ 28 ਸਾਲ ਹੋਈ ਹੈ ਨਹੀਂ ਸ਼ਾਦੀ ਕੋਈ ਨਹੀਂ ਹੋਈ ਸ਼ਾਦੀ ਨਿੱਕੇ ਦੀ ਕੀਤੀ ਆ ਤੂੰ ਮਤਲਬ ਨਾਲ ਇਹ ਦੂਧ ਛੋਟਾ ਦੂਧ ਵੱਡਾ ਵਿਚਕਾਰ ਲਾ ਸ਼ਰਾਰਤ ਉਹਦੀ ਬਸ ਮੈਨੂੰ ਛੇੜ ਛੱਡਦੇ ਮੈਂ ਗਾਲਾਂ ਕੱਢ ਖੜਦਾ ਹਾਂ ਉਹ ਰਾਈ ਹੋ ਜਾਂਦਾ ਸੀ ਹਾਂ ਦੋਨੋਂ ਮੇਰੇ ਨਾਲ ਪਿਆਰ ਬੜਾ ਕਰਦਾ ਸੀ ਇੱਧਰੋਂ ਆਇਆ ਅਤੇ ਇੱਧਰ ਮੇਰੇ ਪੈਸੇ ਬੁੱਝੇ 'ਚ ਪਾ ਗਿਆ ਲੈ ਵਾਹ ਹੈਂ ਚੱਲ ਜੱਫਾ ਮਾਰ ਲਿਆ ਮਗਰੂ ਪਹਿਲਾਂ ਮੈਂ ਗਾਲਾਂ ਮੈਨੂੰ ਕੱਢੇ ਹੈਂ ਸ਼ਾਇਦ ਕਦੀ ਵੀ ਨਾ ਪੂਰਾ ਹੋਵੇ ਲੇਕਿਨ ਅੱਲਾਹ ਪਾਕ ਤੁਹਾਨੂੰ ਸਬਰ ਦੇਵੇ ਪੰਜਾਬ ਦੇ ਵਿੱਚ ਨਾ ਇੰਡੀਆ ਦੇ ਵਿੱਚ ਬਹੁਤ ਜ਼ਿਆਦਾ ਲੋਕ ਜਿਹੜੇ ਉਹ ਪਸੰਦ ਜਵਾਨ ਉਮਰ ਜਿਹਦਾ ਬੇਟਾ ਟੁੱਟ ਜਾਏ ਇਹੋ ਜਿਹਾ ਬੇਟਾ ਨਾ ਇਹੋ ਜਿਹੀ ਸੂਟ ਲੱਭਣੀ ਹੈ ਨਾ ਇਹੋ ਜਿਹਾ ਬੇਟਾ ਲੱਭਣਾ ਬੇਸ਼ੱਕ ਜੀ ਕੋਈ ਸ਼ੱਕ ਨਹੀਂ ਹੈ ਅਤੇ ਨਾ ਇਹੋ ਜਿਹਾ ਪਲੇਅਰ ਲੱਭਣਾ ਪਾਕਿਸਤਾਨ ਨੂੰ ਬਿਲਕੁਲ ਜੀ ਹੁਣ ਤਾਂ ਪਲੇਅਰ ਤਾਂ ਸਾਰੇ ਹੁੰਦੇ ਨੇ ਪਰ ਇਹ ਵੱਖਰਾ ਪਲੇਅਰ ਸੀ ਨਾ ਜੀ ਕੋਈ ਇੱਕ ਆਦਤ ਬਚਪਨ ਦੀ ਜਿਹੜੀ ਤੁਸੀਂ ਹੁਣ ਤੁਹਾਨੂੰ ਯਾਦ ਆ ਜਾਂਦੀ ਹੈ ਬੜੀ ਸ਼ਰਾਰਤੀ ਤਾਂ ਬੜਾ ਸੀ ਨਾ ਮੇਰੇ ਨਾਲ ਹੈਂ ਇੱਕ ਦੇ ਇੱਕ ਵਾਰੀ ਨਾ ਨਿੱਕਾ ਜਿਹਾ ਏਡਾ ਖੜਾ ਤਾਂ ਮੈਂ ਆਖਿਆ ਜਾਂਚ ਕਿਲਿਆ ਉਹਨੇ ਗਲਾਸ ਚੁੱਕ ਕੇ ਮਾਰਿਆ ਦਿੱਤਾ ਵੀ ਮਾੜਾ ਕੇ ਨੱਕ ਚਲ ਕੇ ਤਾਂ ਹਾਂ ਸ਼ਰਾਰਦਾ ਬੜੀ ਖੜਦਾ ਹੁੰਦਾ ਸੀ ਨਾ